बिस्मिल्लाहिर्रहमानिर्रहीम। अस्सलाम वालेकुम। आज जनाब बड़ा एक सोहना दिन है, बड़ी सोहनी शाम है, बल्कि कि अज साडे स्टूडियो विच एक बड़ी सोहनी सुरीली गुलूकारा है जिहदे नाल मिल के मैनूं बड़ी खुशी हुई। उन्होंने नाल गलबात इस प्रोग्राम तो शुरू होने तो पहला की और इतनी अपनाइयत का एहसास होया, लगता कि बड़ी बारी मैं इन्होंने मिल चुकी हाँ। इन्हों की एक खास खूबी जी है, इन्हों की सादगी, मासूमियत और वो जो दिल विच है वो ही गल करना। कोई इन्हों किसी हवाले नाल कोई एहसास कमतरी नहीं, बरतरी नहीं। एक इंसान के तौर पर जीवत ने और एक बड़ी खूबसूरत गुलूकारा है। मैं समझनी हूँ कि जोड़ा गुलूकार होंगे वो इतना ही सच्चा होंगे, इतना ही सुचा होंगे, वरना सुर वो मेहरबानी होंगे। तो साड़ी अज की फनकारा फरा लाल और उन्होंने नाल हबीब अली। हबीब साहब बहुत ही खूबसूरत गुलूकार होंगे, असी थोड़ी देर बाद सुनांगे, मैं उन्होंने सुनिया नहीं, लेकिन उनकी गलबात बहुत ही खूबसूरत और एक जिंदगी नाल खुशियां नाल मुहब्बतां नाल परे हुए इंसान कि जिन्हां दी मौजूदगी नाल महफिल बड़ी सोहनी हो जाती है। तो ये दोनों आपस च बड़े गूढ़े रिश्तेदार ने और मियाँ बीवी ने, और मियाँ बीवी भी ऐसे कि जेड़े आशिक मशूक ने, दोस्त ने, एक दूसरे के दर्दी ने और एक दूसरे नाल जिंदगी नूं चंगी तरह बिताण दा आर करते ने। असी दोवां नूं बड़ी मुहब्बत नाल जिया नूं आखने और इन्हां दे नाल जितने साजिंदे ने उन्होंने भी। तो सब तो पहला मैं फरा लाल नूं पुछांगी कि फरा लाल जी, जिहड़ा लाल हुंदा ना, एक तो हुंदा लाल सूआ रंग, एक लाल जिहदा मतलब हुंदा मोती, तुसीं ते मोती हो। इह ते तुहाडी मेहरबानी, तुहाडी मुहब्बत है जिहड़ी तुसीं बयां कर रहे हो जी। ते माशाल्लाह बड़ी बड़ी सोहनी आवाज़ तुहाडी, और तुहाडे नाल असीं गल्लां भी करदे रहांगे, लेकिन नाल नाल तुहाडे सोहणे सोहणे गीत भी सुणांगे। ते तुसीं सब तो पहला सानूं की सुणाओगे? सब तो पहला मैं तुहानूं सुणावांगी मैडम रेशमा जी दा एक सोंग। अच्छा। किते नैन ना जोड़ी। वाह वाह। साडे पाकिस्तान दी बड़ी अच्छी गुलूकारा सी, अल्लाह ताला ने उहनां नूं बड़ी कामयाबी दित्ती, इज्जत भी बड़ी दित्ती, साडा मान ते साडी शान। हां जी, हां जी, हां जी, बिस्मिल्लाह।
आंख लग के किसे दे, आंख लग के किसे दे, आंख लग के किसे दे, मेरा मान न तोड़ी तेनु वास्ता खुदा दा, गा वतना नोड़ी कितने नैन न जोड़ी, कितने नैन न जोड़ी। मैडम नूर जान दे गाने तो शुरू किया। अच्छा, ते गाना तुसी बकायदा सिखिया? हां जी। कौन उस्ताद ने तुहाडे? असल विच जदों ए जेड़ा फिल्म इंडस्ट्री या टीवी एदे च ते बगैर सिखे होई एंटर हो गए सी। अच्छा। हां जी, क्योंकि साडी रूहानी उस्ताद जेड़ी है ओ मैडम नूर जान जी है। अच्छा। असि जदों होश संभालिया सी, अख खोली सी ते मैडम जी नु सुनिया, ओ इन्ना सुरीला गांदे सी, अल्लाह उन्हां नु जनता इंच कर देवे। अच्छा। ओ साडे उस्ताद ने। अच्छा। साडी अम्मी बड़ा सुरीला गांदी सी। अच्छा। ते उन्हां दी वजह नाल सुन सुन के ते शौक ते ओ साडे खून ही च है गाना, ते फिर ओ शौक लग गया, फिर बगैर सिखियो फिल्म इंडस्ट्री च गए, ओदे च मैं 4-5 फिल्मां च गाने कीते। बगैर सिखियो किज गा लिया तुसी वाला? खून च गाना है ते फिर ते गाना ही है ना। अच्छा। हां जी, ओ फिर मौसीकार ने। अच्छा। सिखाया। हां, कोई ना ठीक ठाक। हां जी। अच्छा। ते फिर ओ गए, पहले फिल्म मैं साला बिगड़ा जाए। अच्छा। रियाज गुज्जर शहजाद गुज्जर दी फिल्म सी, ते ओदे तो मैं स्टार्ट कीता सी। अच्छा। ओदे बाद फिर मैं उस्ताद बनाया,
ਇਹਨਾਂ ਦੇ ਜਿਹੜੇ ਚਾਚੂ ਨੇ ਇਹਨਾਂ ਦਾ ਜਿਹੜਾ ਖਾਨਦਾਨ ਹੈ ਨਾ ਉਹ ਸਾਡੀ ਪੂਰੀ ਬਲਾਦਰੀ ਵਿੱਚ ਖਾਸਾ ਖਰਾਨਾ ਹੈ। ਹਾਂਜੀ, ਉਹਦੇ ਚੋਂ ਖਾਨ ਮੁਹੰਮਦ ਆਦਿਲ ਸਾਹਿਬ, ਸ਼ਫੀ ਮੁਹੰਮਦ, ਤੇ ਉਹ ਫਿਰ ਸ਼ਫੀ ਮੁਹੰਮਦ ਸਾਹਿਬ ਨੂੰ ਮੈਂ ਆਪਣਾ ਉਸਤਾਦ ਬਣਾਇਆ। ਉਹਨਾਂ ਨੇ ਮੈਨੂੰ ਸਿਖਾਇਆ, ਜਿੰਨਾ ਵੀ ਮੈਂ ਸਿੱਖ ਸਕੀ ਸੀ। ਉਹ ਫਿਰ ਉਹਨਾਂ ਦੀ ਡੈਥ ਹੋ ਗਈ, ਪਰ ਮੈਂ ਥੋੜਾ ਜਿਹਾ ਨੀਮ ਕਲਾਸੀਕਲ ਵੀ ਉਹਨਾਂ ਕੋਲੋਂ ਸਿੱਖਿਆ, ਇਤਨਾ ਜ਼ਿਆਦਾ ਨਹੀਂ, ਥੋੜਾ ਨਾਰਮਲ ਜਿਹਾ ਮੈਂ। ਪਰ ਉਹਨਾਂ ਨੇ ਮੈਨੂੰ ਗਾਉਣ ਦਾ ਟ੍ਰਿਕ ਸਿਖਾਇਆ ਕਿ ਬਈ ਇਹ ਤਰੀਕਾ ਹੈ ਪੁੱਤਰ ਗਾਉਣ ਦਾ। ਉਹ ਫਿਰ ਜ਼ਿੰਦਗੀ ਚੱਲਦੀ ਰਹੀ ਹੈ ਜੀ, ਬਸ ਹੁਣ ਗਾਈ ਜਾ ਰਹੇ ਹਾਂ ਅੱਲਾ ਨੂੰ ਯਾਦ ਕਰ। ਤੁਸੀਂ ਮੈਡਮ ਜਿਹੜੇ ਨੇ ਆਪਣੇ ਰੇਸ਼ਮਾ, ਉਹਨਾਂ ਦਾ ਕੀ ਤਾਲਕ ਹੈ ਤੁਹਾਡੇ ਨਾਲ? ਉਹਨਾਂ ਦਾ ਸਾਡਾ ਤਾਲਕ ਸਾਡੀ ਬਲਾਦਰੀ ਦੇ ਨੇ, ਮਹਿੰਦੀ ਹਸਨ ਸਾਹਿਬ ਵੀ ਸਾਡੀ ਬਲਾਦਰੀ ਦੇ। ਅੱਛਾ, ਤੇ ਉਹਨਾਂ ਨੇ ਫਿਰ ਆਪਣਾ ਮਸਲਨ ਸਾਡੀ ਬੋਲੀ ਇੱਕ ਹੈ। ਅੱਛਾ, ਮਹਿੰਦੀ ਹਸਨ ਸਾਹਿਬ ਦੀ ਤੇ ਸਾਡੀ ਜ਼ੁਬਾਨ ਇੱਕ ਹੈ, ਤੇ ਫਿਰ ਸਾਡਾ ਖਾਨਦਾਨ ਵੀ ਇੱਕੋ ਹੀ। ਉਹ ਵੀ ਰੇਸ਼ਮਾ ਜੀ ਨਾਲ ਤੁਹਾਡੀ ਰਿਸ਼ਤੇਦਾਰੀ ਨਹੀਂ ਹੈ? ਹੈ, ਮੇਰੀ ਸੱਕੀ ਚਾਚੀ ਹੈ। ਅੱਛਾ ਅੱਛਾ, ਹਾਂਜੀ, ਸਾਡੀ ਜਿਹੜੇ ਸਾਡੀ ਇੱਕ ਸਾਡੀ ਕੌਮ ਹੁੰਦੀ ਹੈ। ਅੱਛਾ, ਉਹਦੇ ਵਿੱਚ ਬਾਬਰ ਵੀ ਆਉਂਦੇ ਨੇ, ਜੋਈਏ ਵੀ ਆਉਂਦੇ ਨੇ, ਅਵੈਂਸ ਵੀ ਆਉਂਦੇ ਨੇ, ਸਾਡੀ ਅਵੈਂਸ ਕੌਮ ਹੈ। ਅੱਛਾ, ਤੇ ਜਿਹੜੀ ਸਾਡੀ ਅਵੈਂਸ ਕੌਮ ਹੈ ਨਾ, ਅਸੀਂ ਆਪਸ ਵਿੱਚ ਰਿਸ਼ਤਾ ਨਹੀਂ ਕਰਦੇ। ਅੱਛਾ, ਭਾਵੇਂ ਉਹ ਜਿੰਨੀ ਦੂਰ ਦਾ ਅਵੈਂਸ ਕਿਉਂ ਨਾ ਹੋਵੇ, ਉਹ ਅਸੀਂ ਕੁੜੀ ਹੈ ਤੇ ਸਾਡੀ ਭੈਣ ਹੈ। ਅੱਛਾ, ਤੇ ਮੁੰਡਾ ਹੈ ਤੇ ਸਾਡਾ ਭਰਾ ਹੈ। ਇਹ ਸਾਡਾ ਹੁਣ ਬਾਬਰ ਜਿਵੇਂ ਕੌਮ ਹੈ, ਤੇ ਉਹਦੇ ਵਿੱਚ ਅਸੀਂ ਭਾਵੇਂ ਉਹ ਕਰੋੜ ਮੀਲ ਦਾ ਦੂਰ ਦਾ ਹੋਵੇਗਾ ਨਾ, ਤੇ ਫਿਰ ਵੀ ਅਸੀਂ ਉਹਦੇ ਨਾਲ ਰਿਸ਼ਤਾ ਨਹੀਂ ਕਰਾਂਗੇ। ਔਰ ਨੇੜੇ ਦਾ ਹੋਵੇਗਾ ਤੇ ਫਿਰ ਵੀ ਨਹੀਂ ਕਰਾਂਗੇ, ਕਿਉਂਕਿ ਉਹ ਸਾਡਾ ਭਰਾ ਹੋ ਗਿਆ, ਭੈਣ ਭਰਾ ਅਸੀਂ ਸਮਝਦੇ ਹਾਂ। ਤੇ ਜਿਵੇਂ ਇਹ ਅਵੈਂਸ ਨੇ ਬਾਬਰਾਂ ਨੂੰ ਦੇ ਦਿੱਤੀ, ਇਹ ਬੜੀ ਤੁਹਾਡੀ, ਹਾਂਜੀ, ਜੇ ਬਾਬਰ ਹੈ ਤੇ ਉਹਨਾਂ ਨੇ ਅਵੈਂਸ ਨੂੰ ਦੇ ਦਿੱਤੀ, ਜੋਈਆਂ ਨੂੰ ਦੇ ਦਿੱਤੀ, ਉਵੇਂ ਸਾਡੇ ਚ ਜਿਹੜੇ। ਅੱਛਾ, ਮੈਂ ਤੁਹਾਡੀ ਗੱਲ ਪੂਰੀ ਹੋਣ ਤੋਂ ਪਹਿਲਾਂ ਇਹ ਦੱਸਾਂ ਕਿ ਇਹ ਬੜੀ ਹਿਕਮਤ ਦੀ ਗੱਲ ਹੈ, ਕਿਉਂਕਿ ਅੱਜ ਇਹ ਕਹਿੰਦੇ ਨੇ ਕਿ ਜਿਹੜੀ ਕਜ਼ਰ ਮੈਰਿਜ ਕੀਤੀ ਜਾਂਦੀ ਹੈ ਜਾਂ ਮਾਸੀ ਦੇ ਪੁੱਤਰ ਨਾਲ, ਫੁੱਫੀ ਦੇ ਪੁੱਤਰ ਨਾਲ, ਉਹ ਖਤਰਨਾਕ ਹੈ? ਨਹੀਂ ਨਹੀਂ, ਸਾਡੇ ਚ ਨਹੀਂ ਹੈ। ਅੱਛਾ, ਚਾਚੇ ਦੀ ਨਹੀਂ ਹੈ, ਤਾਏ ਦੀ ਨਹੀਂ ਹੈ, ਮਾਸੀ ਦੀ ਨਹੀਂ ਹੈ, ਮਾਮੂ ਦੀ ਨਹੀਂ ਹੈ, ਫੁੱਫੋ ਦੀ ਨਹੀਂ ਹੈ, ਇਹ ਸਾਡੇ ਚ ਨਹੀਂ ਹੈ। ਸਾਰਿਆਂ ਨੂੰ ਛੱਡ ਕੇ ਅਸੀਂ ਭੈਣ ਭਰਾ ਬੰਦੇ ਹਾਂ ਆਪਸ ਵਿੱਚ। ਉਵੇਂ ਸਾਡੇ ਜਿਹੜੇ ਰੇਸ਼ਮਾ ਜੀ ਨੇ ਨਾ, ਉਹ ਸਾਡੇ ਅਵੈਂਸ, ਸਾਡੀ ਜਿਹੜੀ ਕੌਮ ਹੈ ਨਾ ਅਵੈਂਸ, ਉਹਨਾਂ ਦੇ ਵਿੱਚ ਉਹਨਾਂ ਦੀ ਸ਼ਾਦੀ ਹੋਈ ਹੈ, ਤੇ ਉਹ ਸਾਡੇ ਚਾਚੇ ਲੱਗਦੇ ਨੇ ਦੂਰ ਦੇ ਰਿਸ਼ਤੇਦਾਰਾਂ ਦੇ ਵਿੱਚ। ਤੁਹਾਡੀ ਮੁਲਾਕਾਤ ਰਹੀ ਉਹਨਾਂ ਦੇ ਨਾਲ? ਹਾਂਜੀ, ਮੇਰੇ ਨਾਲ ਮੇਰੇ ਘਰ ਆਉਂਦੇ ਸਨ, ਮੇਰੇ ਕੋਲ ਬੜਾ ਉਹਨਾਂ ਦਾ ਉੱਠਣ ਬੈਠਣ ਸੀ। ਉਹਨਾਂ ਦੇ ਪੁੱਤਰਾਂ ਦਾ ਵੀ ਅਜੇ ਤੱਕ ਹੀ ਹੈ, ਲੇਕਿਨ ਉਹਨਾਂ ਦਾ ਇੱਕ ਬੇਟਾ ਫੋਤ ਹੋ ਗਿਆ ਸਾਵਨ। ਤੇ ਤੁਸੀਂ ਕੀ ਸੁਣਾਓਗੇ ਹੁਣ? ਹੁਣ ਮੈਂ, ਤੁਸੀਂ ਕਹਿੰਦੇ ਹੋ ਤੇ ਮੈਂ ਫੇਰ ਇੱਕ ਰੇਸ਼ਮਾ ਜੀ ਦਾ ਸੁਣਾ ਦਿੰਦੀ ਹਾਂ, ਜੋ ਤੁਹਾਡਾ ਦਿਲ ਕਰਦਾ ਸੁਣਾਓ। ਚਲੋ ਜੀ ਸੁਣਾਓ। ਹਾਏ ਰੱਬਾ ਨੀ ਨੂੰ ਲੱਗਦਾ ਬੜਾ ਸੋਹਣਾ ਗਾਣਾ। ਹਾਂਜੀ, ਬੜੇ ਮੈਡਮ ਰੇਸ਼ਮਾ ਦੀ ਆਵਾਜ਼ ਵਿੱਚ ਬੜਾ ਦਰਦ ਸੀ। ਰੇਸ਼ਮਾ ਜੀ ਕੋਈ ਆਮ ਫਨਕਾਰ ਨਹੀਂ ਸੀ, ਬਿਲਕੁਲ। ਅੱਲਾ ਤਾਲਾ ਨੇ ਜਿੰਨੀ ਮੈਡਮ ਰੇਸ਼ਮਾ ਜੀ ਨੂੰ ਇੱਜ਼ਤ ਦਿੱਤੀ ਹੈ ਨਾ, ਸ਼ਾਇਦ ਕਿਸੇ ਫਨਕਾਰ ਨੂੰ ਇਤਨੀ ਇੱਜ਼ਤ ਮਿਲੇ, ਪਾਕਿਸਤਾਨ ਵਿੱਚ ਵੀ, ਇੰਡੀਆ ਵਿੱਚ ਵੀ, ਬਾਹਰ ਦੇ ਮੁਲਕਾਂ ਵਿੱਚ ਵੀ। ਬੜੀ ਰੇਸ਼ਮਾ ਜੀ ਨੂੰ ਬੜੀ ਅੱਲਾ ਤਾਲਾ ਨੇ ਇੱਜ਼ਤ ਦਿੱਤੀ ਹੈ। ਇਹ ਜਿਹੜਾ, ਇਹ ਜਿਹੜੇ ਸਾਡੇ ਅਦਾਰੇ ਨੇ, ਆਰਟ ਕੌਂਸਲ ਹੋ ਗਈ ਜਾਂ ਇਹ ਤੁਹਾਡਾ ਅਦਾਰਾ ਜਿਹੜਾ ਪਿਲਾਕ, ਇਹ ਇਹਨਾਂ ਦੇ ਵਿੱਚ ਮੈਡਮ ਰੇਸ਼ਮਾ ਜੀ ਨੇ ਬੜੀ ਇੱਜ਼ਤ ਕਮਾਈ ਹੈ। ਸਾਡੇ ਦਿਲਾਂ ਚ ਰਹਿੰਦੇ, ਕਿਸੇ ਮੁਲਕ ਦੀ ਵੀ ਅੰਬੈਸੀ ਚ ਜਾਂਦੇ ਸੀ ਨਾ, ਤੇ ਉਹਨਾਂ ਦਾ ਕੋਈ ਪੁੱਛ ਪੜਤਾਲ ਨਹੀਂ ਕਰਦੇ ਸੀ। ਜਿੰਨੇ ਸਾਲਾਂ ਦਾ ਚਾਹੁੰਦੇ ਸੀ ਨਾ, ਵੀਜ਼ਾ ਲਵਾ ਲੈਂਦੇ ਸੀ। ਉਹਨਾਂ ਨੇ ਕਦੇ ਜ਼ਿੰਦਗੀ ਚ ਚੱਕਰ ਨਹੀਂ ਕੱਟੇ ਅੰਬੈਸੀਆਂ ਦੇ। ਅੱਲਾ ਤਾਲਾ ਨੇ ਉਹਨਾਂ ਨੂੰ ਇੰਨੀ ਇੱਜ਼ਤ ਦਿੱਤੀ ਸੀ। ਹਾਂਜੀ, ਬੜੀ ਇੱਜ਼ਤ। ਸ਼ੇਰ ਬਮਾਲ ਦੀ ਕੁੜੀਆਂ, ਹੋ ਤੁਸਾਂ ਨੱਕ ਵਿੱਚ ਨੱਥ ਨਾ ਪਾਇਆ, ਕੁਝ ਮੈਂ ਭੁੱਲ ਗਈਆਂ, ਤੁਸਾਂ ਭੁੱਲ ਨਾ ਯਾਰੀ ਨਾਲ ਬਿਲੋ ਚ ਨਾ ਲਾਇਓ, ਸੱਸੜੀ ਕੁਮਾਰ ਮਤਾ ਦੇ
पिछली रात तैयार दुखी फिजा है ना बंदे दे दिल नूं घेरा पा रही है। रब्बा नहीं लगदा दिल मेरा, और हर बंदे दा दिल नहीं लगदा कदे। और एक जड़ी एक इंसान दी बातनी कैफियत होंदी है, और रूह दियां गल्लां दिल दियां गल्लां बहुत ही सोहना तुसीं गाया माशाल्लाह। ते इह मैनूं दसो कि तुसीं इह जिहड़ा तुहाडी मियां ने तुहाडे नाल बैठे होए हबीब अली साहब,
ਇਹ ਤੁਹਾਡਾ ਜਿਹੜਾ ਹੈ ਆਪਣਾ ਗਾਣਾ ਦੋਹਾਂ ਦਾ ਮਿਲ ਕੇ, ਤੁਸੀਂ ਬਾਰ ਬਾਰ ਇਹਨਾਂ ਦਾ ਕਿਉਂ ਨਾਂ ਲੈ ਰਹੇ ਹੋ? ਨਹੀਂ ਲੈਣਾ ਚਾਹੀਦਾ, ਇਹ ਮੇਰੇ ਮੀਆਂ ਹੈ, ਠੀਕ ਹੈ, ਬਸ ਗੁਜ਼ਾਰਾ, ਬਸ ਠੀਕ ਹੈ, ਮੀਆਂ ਮੇਰੇ। ਨਹੀਂ ਮੈਨੂੰ ਤਾਂ ਤੁਸੀਂ ਦੋਸਤ ਲੱਗਦੇ ਹੋ ਬੜੇ ਚੰਗੇ, ਚਲੋ ਮੰਨ ਲਓ, ਹੈ ਨਾ। ਤੇ ਤੁਹਾਡੀ ਸ਼ਾਦੀ ਤੋਂ ਬਾਅਦ ਕਿਆ ਤੁਹਾਡੇ ਗਾਣੇ 'ਚ ਕੋਈ ਜ਼ਿਆਦਾ ਨਿਖਾਰ ਪੈਦਾ ਆਇਆ ਕਿ ਇਹਨਾਂ ਦੀ ਤੁਹਾਨੂੰ ਮਦਦ ਰਹੀ ਹੈ? ਸ਼ਾਦੀ ਤੋਂ ਬਾਅਦ ਸੁਰੀਲੀ ਹੋਈ। ਅੱਛਾ, ਸ਼ਾਦੀ ਤੋਂ ਬਾਅਦ ਮੈਂ ਬਹੁਤ ਜ਼ਿਆਦਾ ਸੁਰੀਲੀ ਹੋਈ। ਅੱਛਾ, ਨਹੀਂ ਆਪ ਵੀ ਮਾਸ਼ਾਅੱਲਾ ਬੜੇ ਅੱਛੇ ਗਾਉਂਦੇ ਨੇ। ਅੱਛਾ ਅੱਛਾ, ਮਾਸ਼ਾਅੱਲਾ। ਤੇ ਮਤਲਬ ਹੈ ਕਿ ਤੁਹਾਨੂੰ ਇਹਨਾਂ ਦੀ ਬੜੀ ਬੜੀ ਹਮਾਇਤ ਹੈ ਨਾ? ਨਹੀਂ, ਹੈਲਪ ਬੜੀ ਮਿਲੀ ਹੈ ਮੈਨੂੰ, ਇਹਨਾਂ ਨੇ ਬੜੀ ਹੈਲਪ ਕੀਤੀ ਹੈ ਮੇਰੀ। ਠੀਕ ਹੈ, ਮੈਨੂੰ ਤੁਸੀਂ ਜਿੱਥੇ ਜਾਂਦੇ ਹੋ ਇਕੱਠੇ ਜਾਂਦੇ ਹੋ? ਹਾਂਜੀ, ਮੈਂ ਪੂਰੀ ਦੁਨੀਆ 'ਚ ਜਿੱਥੇ ਵੀ ਗਈ ਹਾਂ ਇਹਨਾਂ ਤੋਂ ਬਗੈਰ ਕਦੇ ਨਹੀਂ ਗਈ। ਅੱਛਾ, ਮਾਸ਼ਾਅੱਲਾ, ਕਦੇ ਜਾ ਕੇ ਚੈੱਕ ਕਰ ਲੈ। ਨਹੀਂ ਨਹੀਂ, ਮੈਂ ਜਾਂਦੀ ਹੀ ਨਹੀਂ, ਅੱਲਾ ਮਾਫੀ ਦੇ। ਨਹੀਂ ਉਹ ਵੈਸੇ ਜਾ ਵੀ ਸਕਦੇ ਹਨ, ਤੁਸੀਂ ਐਡਾ ਨਾ ਕਰੋ ਚੈਲੰਜ। ਨਹੀਂ ਨਹੀਂ, ਮੈਨੂੰ ਡਰ ਲੱਗਦਾ, ਮੈਂ ਕਦੇ ਨਹੀਂ ਗਈ। ਅੱਛਾ, ਨਾ ਮੈਂ ਬਾਹਰ ਵੀ ਜਾਂਦੀ ਹਾਂ ਨਾ, ਤੇ ਮੈਂ ਪਹਿਲੇ ਸਟਾਮ ਕਰਵਾਉਂਦੀ ਹਾਂ ਵੀ ਇਹਨਾਂ, ਅਗਰ ਮੇਰੇ ਮੀਆਂ ਦਾ ਵੀਜ਼ਾ ਨਹੀਂ ਲੱਗਿਆ ਨਾ, ਤੇ ਭਾਵੇਂ ਤੁਹਾਡਾ ਜਿੰਨਾ ਵੀ ਨੁਕਸਾਨ ਹੁੰਦਾ ਉਹਦੀ ਮੈਂ ਜ਼ਿੰਮੇਦਾਰ ਨਹੀਂ ਹਾਂ। ਅੱਛਾ, ਹਾਂਜੀ, ਮਾਸ਼ਾਅੱਲਾ ਮਾਸ਼ਾਅੱਲਾ। ਇਹ ਮੁਹੱਬਤ ਹੈ ਕਿ ਤਹੱਫਜ਼ ਦਾ ਅਹਿਸਾਸ ਹੈ? ਨਹੀਂ ਤਹੱਫਜ਼ ਨਹੀਂ, ਮੇਰਾ ਇਹਨਾਂ ਦੇ ਬਗੈਰ ਦਿਲ ਹੀ ਨਹੀਂ ਲੱਗਦਾ। ਅੱਛਾ, ਹਾਂ, ਮੈਨੂੰ ਇੰਜ ਲੱਗਦਾ ਜਿਵੇਂ ਮੈਂ ਇਕੱਲੀ ਹੋ ਗਈ ਹਾਂ। ਇੱਕ ਵਾਰੀ ਅਸੀਂ ਜਾ ਰਹੇ ਸੀ ਨਾਰਵੇ, ਤੇ ਜਦੋਂ ਅਸੀਂ ਨਾਰਵੇ ਜਾ ਰਹੇ ਸੀ ਨਾ, ਤੇ ਉਹਨਾਂ ਦੇ ਕੋਲੋਂ ਮੈਂ ਸਟਾਮ ਤੇ ਸਾਈਨ ਕੀਤੇ ਵੀ ਮੈਂ ਇਹਨਾਂ ਦੇ ਬਗੈਰ ਨਹੀਂ ਜਾਵਾਂਗੀ, ਤੇ ਉਹਨਾਂ ਨੇ ਕਿਹਾ ਠੀਕ ਹੈ, ਸਾਡੇ ਉਹ ਸਹਿਣ ਸੁਣ ਹੋ ਗਏ। ਤੇ ਕੀ ਹੋਇਆ, ਮੇਰਾ ਵੀਜ਼ਾ ਲੱਗਿਆ ਤੇ ਇਹਨਾਂ ਦਾ ਨਹੀਂ ਲੱਗਿਆ, ਤੇ ਉੱਥੇ ਉਹਨਾਂ ਨੇ ਬੜੀ ਜ਼ਿਆਦਾ ਪਬਲਿਸਿਟੀ ਕਰ ਦਿੱਤੀ, ਹਾਲ ਉਹਨਾਂ ਦੇ ਬੁੱਕ, ਟਿਕਟਾਂ ਉਹਨਾਂ ਦੀਆਂ ਵਿਕ ਗਈਆਂ, ਤੇ ਸੜਕਾਂ ਤੇ ਸਾਡੇ ਬੈਨਰ ਲੱਗੇ, ਤੇ ਬਹੁਤ ਵੱਡਾ ਸ਼ੋਅ ਸੀ। ਤੇ ਇਹਨਾਂ ਦਾ ਵੀਜ਼ਾ ਨਹੀਂ ਲੱਗਿਆ, ਤੇ ਉਹ ਮੇਰੇ ਘਰ ਆ ਕੇ ਕਹਿੰਦੇ ਨੇ ਮੈਡਮ ਜੀ ਫਲਾਣੀ ਤਰੀਕ ਦੀ ਸਾਡੀਆਂ ਟਿਕਟਾਂ ਨੇ, ਤੇ ਤੁਸੀਂ ਤਿਆਰ ਹੋ ਜਾਓ। ਤੇ ਉਹ ਹੁਣ ਮੈਨੂੰ ਦੱਸੇ ਨਾ ਕਿ ਬਈ ਇਹਨਾਂ ਦਾ ਵੀਜ਼ਾ ਨਹੀਂ ਲੱਗਿਆ। ਮੈਂ ਕਿਹਾ ਸਾਡੀਆਂ ਟਿਕਟਾਂ ਨੇ, ਤੇ ਕਿਹਨਾਂ ਕਿਹਨਾਂ ਦੀਆਂ ਟਿਕਟਾਂ ਹੋਈਆਂ ਨੇ? ਤੇ ਉਹਨਾਂ ਨੇ ਫਿਰ ਖੁੱਲ ਕੇ ਦੱਸ ਦਿੱਤਾ ਕਿ ਬਈ ਅਬੀਬ ਸਾਹਿਬ ਦਾ ਵੀਜ਼ਾ ਨਹੀਂ ਲੱਗਿਆ। ਮੈਂ ਕਿਹਾ ਤੁਹਾਡੇ, ਉਹਨਾਂ ਨੇ ਕਿਹਾ ਕਿ ਬਈ ਤੁਸੀਂ ਤਿਆਰੀ ਕਰ ਲਓ, ਇਹ 8 ਦਿਨਾਂ ਬਾਅਦ ਆ ਜਾਣਗੇ। ਮੈਂ ਕਿਹਾ ਐਵੇਂ ਬੜੇ ਲੋਕੀ ਕਹਿੰਦੇ ਨੇ, ਭੇਜਦਾ ਕੋਈ ਨਹੀਂ ਪਿੱਛੋਂ। ਮੈਂ ਕਿਹਾ ਮੈਂ ਨਹੀਂ ਜਾਣਾ ਭਾਈ, ਤੁਸੀਂ ਪਹਿਲੇ ਵੀਜ਼ਾ ਲਵਾਓ ਇਹਨਾਂ ਦਾ, ਫਿਰ ਚੱਲਦੇ। ਮੈਂ, ਉਹਨਾਂ ਨੇ ਕਿਹਾ ਬੜੀ ਪਬਲਿਸਿਟੀ ਹੋਈ ਹੈ, ਤੇ ਉੱਥੇ ਟਿਕਟਾਂ ਤੇ ਹਾਲ ਬੁੱਕ ਹੈ, ਤੇ ਬੜਾ ਕੁਛ ਹੋ ਗਿਆ। ਮੈਂ ਕਿਹਾ ਮੈਂ ਪਹਿਲੇ ਤੁਹਾਨੂੰ ਕਿਹਾ ਸੀ ਕਿ ਬਈ ਮੈਂ ਇਸ ਗੱਲ ਦੀ ਜ਼ਿੰਮੇਦਾਰ ਨਹੀਂ ਹਾਂ, ਤੁਹਾਡਾ ਜਿੰਨਾ ਨੁਕਸਾਨ ਹੁੰਦਾ ਤੁਸੀਂ ਮੇਰੇ ਕੋਲੋਂ ਨਹੀਂ ਭਰਾ ਸਕਦੇ, ਸਟਾਮ ਤੇ ਲਿਖਿਆ ਹੋਇਆ ਹੈ, ਤੁਸੀਂ ਇਹਨਾਂ ਦਾ ਵੀਜ਼ਾ ਲਵਾਓ, ਮੈਂ ਤੁਹਾਡੇ ਨਾਲ ਨਾ ਜਾਵਾਂ ਤੇ ਮੈਂ ਤੁਹਾਡਾ ਜੁਰਮ। ਬਿਲਕੁਲ, ਉਹ ਫਿਰ ਜ਼ਿੰਦਗੀ ਚ ਐਸਾ ਨਹੀਂ ਹੋਇਆ ਕਿ ਇਤਵਾਰ ਦੇ ਦਿਨ ਅੰਬੈਸੀ ਖੁੱਲੀ ਹੈ, ਝੂਠ ਨਹੀਂ ਕਹਿ ਰਹੀ, ਇਤਵਾਰ ਦੇ ਦਿਨ ਅੰਬੈਸੀ ਖੁੱਲੀ ਹੈ, ਤੇ ਫਿਰ ਖਾਲੀ ਅਬੀਬ ਹੋਰਾਂ ਨੂੰ ਬੁਲਾਇਆ ਇਹਨਾਂ ਨੂੰ ਕਿ ਤੁਸੀਂ ਆਓ, ਇਸਲਾਮਾਬਾਦ ਤੋਂ ਲਾਏ ਸੀ ਸਾਡੀ ਵੀਜ਼ੇ, ਇਹ ਫਿਰ ਉੱਥੇ ਗਏ, ਇਹਨਾਂ ਕੋਈ ਅੰਬੈਸੀ ਚ ਬੰਦਾ ਨਹੀਂ, ਤੇ ਇਹਨਾਂ ਦਾ ਇਕੱਲਿਆਂ ਦਾ ਵੀਜ਼ਾ ਲੱਗਿਆ, ਸਾਡਾ ਲੱਗਿਆ ਸੀ ਮਹੀਨੇ ਮਹੀਨੇ ਦਾ, ਤੇ ਇਹਨਾਂ ਦਾ ਸ਼ੈਂਗਿੰਗ ਵੀਜ਼ਾ ਲੱਗਿਆ, 22 ਮੁਲਕਾਂ ਦਾ ਵੀਜ਼ਾ ਇਹਨਾਂ ਨੂੰ ਦਿੱਤਾ, ਤੇ ਪਤਾ ਨਹੀਂ 3 ਮਹੀਨਿਆਂ ਦਾ ਜਾਂ ਇੰਨੇ ਮਹੀਨਿਆਂ ਦਾ ਇਹਨਾਂ ਦਾ ਵੀਜ਼ਾ ਲੱਗਿਆ। ਤੁਹਾਡਾ ਵੀ ਸ਼ੈਂਗਨ ਹੀ ਹੋਣਾ ਨਾ? ਨਹੀਂ, ਸਾਡਾ ਨਹੀਂ ਸੀ, ਇਹਨਾਂ ਦਾ ਲੱਗਿਆ ਸੀ ਖਾਲੀ, ਤੇ ਉਹਨਾਂ ਨੂੰ ਇੱਕ ਮੁਲਕ ਦਾ ਵੀਜ਼ਾ ਸੀ, ਤੇ ਮੇਰਾ ਉਹ ਇੱਕ ਉੱਤੇ ਜਾ ਕੇ, ਤੇ ਅਸੀਂ ਜਦੋਂ ਉਹ ਪ੍ਰੋਗਰਾਮ ਕੀਤਾ ਨਾ, ਤੇ ਉੱਤੇ ਦੇ ਜਿਹੜੇ ਸਾਡੇ ਪਾਕਿਸਤਾਨ ਦੇ ਜਿਹੜੇ ਅੰਬੈਸਡਰ ਸੀ ਉਹਨਾਂ ਨੂੰ ਵੀ ਅਸੀਂ ਮਿਲ ਗਿਆ, ਤੇ ਉਹਨਾਂ ਨੇ ਕਿਹਾ ਕਿ ਬਈ ਇਹ ਕਿਉਂ ਤੁਸੀਂ ਐਵੇਂ ਕੀਤਾ। ਇੱਕ ਬੰਦੇ ਨੇ ਸਵਾਲ ਪੁੱਛਿਆ ਵੀ ਤੁਸੀਂ ਕਿਉਂ ਨਹੀਂ ਆਏ, ਤੇ ਉਹ ਜਿਹੜਾ ਅੰਬੈਸਡਰ ਸੀ ਨਾ ਕਹਿੰਦੇ ਯਾਰ ਇਹ ਮਸ਼ਰਕੀ ਔਰਤ ਤੋਂ ਨਹੀਂ ਆ ਸਕਦੇ। ਉਹ ਬੜੀ ਵੱਡੀ ਗੱਲ ਹੈ, ਇਹਨਾਂ ਦਾ ਵੀਜ਼ਾ ਲੱਗਿਆ ਹੈ, ਅੰਬੈਸੀ ਖੋਲਵਾ ਕੇ ਤੇ ਇਹਨਾਂ ਦਾ ਇਕੱਲਿਆਂ ਦਾ ਵੀਜ਼ਾ ਲੱਗ ਗਿਆ। ਬੜੀ ਗੱਲ ਹੈ। ਤੁਸੀਂ ਜਦੋਂ ਕਿਧਰੇ ਜਾਂਦੇ ਹੋ ਮਤਲਬ ਬਾਹਰ, ਤੇ ਪਹਿਲਾਂ ਤੁਸੀਂ ਉਹਨਾਂ ਕੋਲ ਐਡਵਾਂਸ ਵਗੈਰਾ ਨਹੀਂ ਲੈਂਦੇ? ਲੈਂਦੇ, ਅੱਛਾ, ਅੱਧੇ ਪੈਸੇ ਇੱਥੇ ਲੈ ਲੈਂਦੇ ਆ। ਅੱਛਾ, ਅੱਧੇ ਨਾਲੋਂ ਜ਼ਿਆਦਾ ਲੈ ਲੈਂਦੇ? ਤੇ ਉਦੋਂ ਲਏ ਸੀ ਪੈਸੇ ਜਦੋਂ? ਹਾਂ। ਤੁਸੀਂ ਕਿਹਾ ਮੈਂ ਵਾਪਸ ਕਰ ਦੇਵਾਂਗੀ? ਨਹੀਂ ਨਹੀਂ। ਅੱਛਾ, ਹਾਂ ਜੀ, ਉਹ ਸਾਡੇ ਉਹ ਉਹਨਾਂ ਨੂੰ ਕੀ ਕਹਿੰਦੇ ਨੇ ਜੀ, ਉਹ ਜਿਹੜੇ ਦਸਖਤ ਹੁੰਦੇ ਨੇ, ਆਹੋ ਕੰਟਰੈਕਟ, ਹਾਂ ਉਹ ਸਾਡੇ ਹੋਏ ਹੋਏ ਸੀ ਨਾ। ਅੱਛਾ ਅੱਛਾ, ਤੇ ਉਹਦੇ ਤੇ ਜ਼ਿੰਮੇਦਾਰ ਮੈਂ ਨਹੀਂ, ਉਹਦੇ ਤੇ ਸਾਡਾ ਲਿਖਿਆ ਹੋਇਆ ਕਿ ਵੀ ਮੈਂ ਇਹਨਾਂ ਦਾ ਨਹੀਂ ਲੱਗੇਗਾ ਤੇ ਮੈਂ ਨਹੀਂ ਜਾਵਾਂਗੀ। ਬਹੁਤ ਅੱਛੀ ਗੱਲ ਹੈ ਹਬੀਬ ਸਾਹਿਬ, ਤੁਸੀਂ ਕੁਝ ਸੁਣਾਓ ਨਾ। ਹਾਂ, ਤੁਸੀਂ ਹੁਣ
अच्छा है ना, जरा लाइट चेक कर लो, किधर स्विच हिल रहे है। ठीक है, स्विच हिल रहे है किधर। इंज भी लग रहा है ना जी, डिस्को लेट हो गया। जो दोबारा करेंगे ना फराक, फिर सिर्फ गाना करी फराक का, तो चार्जर ले के चला दे। आवाज मेरी इतने तक पहुंच रही बड़ी, ये इतना सेंसिटिव है ना कि वो सियाना है, वो सेंसिटिव है सियाना है, तो आर्टिस्ट भाई, आर्टिस्ट भाई। अच्छा, ये वेरी गुड अभी, बहुत ही अच्छा अभी। वैसे वाकया तेन मैं ते फर्स्ट टाइम अभी चेयर ऊपर रख। नहीं नहीं नहीं, इनना दे नाल शादी कराई है, एवें नहीं जुड़ी हुई है। यानी जड़ी तुसी बड़ी सोहनी गल कीती कि एवें ते नहीं इनना शादी कराई। तो जो गुलूकारा की शादी होंगी है, मसलन दोए गाते हो, फिर मुतासर एक जाहिर हुसन के नाल सुर तो मुतासर होंगे। हाँ जी। अच्छा, क्योंकि असं देखे बड़े बड़े लोग जिस तरह आरफा सदीकी का, देखो ना कि सुर नाल एक तरह की मुहब्बत सी, कि उन्होंने अपने तो वे वे मौसीकार नाल गा के, जिस इंसान एहसास हो ना जिंदगी गुजरती है, बंदा अंदरों सोना होना चाहिए बाजी, बस फिर अंदरों सोनी। असि दोवे मियां बीवी जिंदगी च ना लड़दे भी है, पर साडी ओह लड़ाई नहीं आउंदी है कि भाई असि उधर चले गए इधर चला गया, ऐसी जिंदगी च अलेदा अलेदा दुश्मनी वाली लड़ाई नहीं होती। नहीं नहीं, ना ही बर्तन सुटने वाली होती। नहीं नहीं, अच्छा बस एवी झटकड़ी मुंहजबानी, मुंहजबानी लड़ाई। ठीक है, ते तुहाडे नाल इक होर बच्चा बैठे है। हां जी, तुसी ओदा तारीफ ही नहीं करा। तोकीर, तोकीर है उसदा। अच्छा, तोकीर, ते तोकीर कौन है, मतलब तुहाडा कोई रिश्तेदार? हां जी, रिश्तेदार है। ते तुसी किदे बेटे नूं नाम दिंदे? घड़ी मुड़ी मेरे पुत्र दा नाम ना लो, ओनू असी अपना पुत्र नहीं बनाया होया। नहीं, मैंने ओ नाम लाया। हां, तुसी ए ए ए तोकीर साहब है, बहुत अच्छे गांदे ने। अच्छा, ते बस यही पंजाबी। उर्दू नहीं बोलना पुत्र, उर्दू नहीं बोलना। अच्छा, सरेकी। अच्छा, ये तीन चार भी सीख रहे हैं। अच्छा, कोशिश जारी है। अच्छा, आज सानू कुछ सुनाओगे? हाँ जी, आज आपको मैं सुनाऊंगा। रहंदे किथे हो? मैं नाल ही साडे नाल ही लाहौर च। पंजाबी नहीं बोलते तुम्हारे मोहल्ले च? हां, पंजाबी बोलते ने, पर और बहुत ही की बोलते ने, बहुत ही ज्यादा पंजाबी चल रही तुहानू पता लोग। अच्छा, से पंजाबी बोलो ना। अच्छा, बड़ा चंगा गा। चलो जी, जी फरा ते हबीब नाल एक होर भी बच्चा बैठा है, और ये भी तोकीर हैदर इन्हों का नाम है, और ये भी गाँव ने माशाला। और हबीब साहब ने भी बड़ी तारीफ की, फरा ने भी बड़ी तारीफ की कि बड़ा सोहना गाँव ने, यकीन सोहना गाँव के। असं हम इन्होंने को सुनने और फिर फैसला करने कि वाकई तुम किंज का गाँव ने जी। तोकीर है जी। सुनने तो बाद इंशाल्लाह तुम चंगा फैसला करोगे। Ah, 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 ah.
इसने जो वो पहले वाली स्थाई है ना बाजी, वो भी इसने दो तीन चार दफा कह दी, यानी कि उसको भी छोटा कहना है। पहले जो लाइन है ना स्थाई, एक दफा नीचे की तू तुझे समझ लगी थी, एक कर से गए ना तू चुप ले दो मेरे कमरे में, ये ना उतना वो जिला छोड़ दो अंतरो करू चलो याद है मुझे ये पर वो हरा चढ़ा हो जाता है वो लग जाता है मुकाबले कोई बात दोबारा वन टू थ्री फोर वो ने तस्वीर शुरू शु चलो शुरू से बात वो दोबारा शुरू से हो गए जना मैं तो जाने करके जा रहे खिलाफ नहीं नहीं वो स्थाई भी उन्हें दो दफा कही है लंबी स्थाई भी उन्हें बहुत लंबी कही है तो तक तो अगे बटन में तो छोटी गलती है हां अच्छा मैं क्या शायद भूल गया बच्चा नहीं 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 छोटी नहीं वो उन्हें दो तीन दफा ज्यादा कहता थे वो मसला चलो जी जी खातिर अलाप के कह गए रहना बिना पीते दीदी
मासूमियत सादगी में जिस तरह गल कर रही थोड़ी देर पहले के रेशमा जी का, लेकिन तुसी दस्या कि मैनू पसंद जिहड़ी नूर जहान है। हाँ जी, अच्छा रेशमा जी भी पसंद ने। जितने भी मैं गाने वाले लोगों नूं सुनिया है और उन्होंने नाल गलबात कीती है, उन्होंने कहा जी नूर जहां। हाँ जी, और कोई ऐसी गुलुकारा नहीं मैं नजर आई कि जिन्हें नूर जहां का गाना ना गाया हो। कोई नहीं है, है ना। क्या नूर जहां का गाया हुआ गाना गाना सौखा है? हाँ जी, बहुत मुश्किल है। मुश्किल है ना, आम जिहड़े फनकार ने ना जिहड़े गाने नूं कुछ नहीं समझदे, भी मसलन गाना है ओह भी नहीं गा सकदे मैडम जी दा। अच्छा। हाँ जी, मैडम जी दा आवाज बड़ा स्ट्रोंग आवाज है। ते उन्होंने पता नहीं 9-10 साल दी उम्र च क्लासिकल गाए। ते 9-10 साल दी उम्र च किसे ਜਦੋਂ ਇੰਡੀਆ ਪਾਕਿਸਤਾਨ ਇੱਕ ਸੀ ਤੇ ਫਿਲਮਾਂ ਬਣਦੀਆਂ ਸੀ ਤੇ ਹੁਣ ਨੈੱਟ ਖੋਲ ਕੇ ਜਦੋਂ ਵੇਖਦੇ ਹਾਂ ਤੇ ਉਹਨਾਂ ਨੇ ਉਸ 10-12 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਇੱਕ ਕਲਾਸੀਕਲ ਸੌਂਗ ਜਿਹੜਾ ਫਿਲਮ ਵਾਸਤੇ ਗਾਇਆ ਹੈ ਤੇ ਕੀ ਉਹਨਾਂ ਦਾ ਹੋਏਗਾ ਬਿਲਕੁਲ ਕਿ ਇੱਕ ਪੈਦਾਇਸ਼ੀ ਗੁਰੂਕਾਰਾ ਰੱਬ ਨੇ ਉਹਨਾਂ ਨੂੰ ਬੜਾ ਹੁਨਰ ਦਿੱਤਾ, ਬੜੀ ਸਲਾਹਤਾਂ ਦਿੱਤੀਆਂ। ਅੱਲਾਹ ਤਾਲਾ ਦੇ ਨਵਾਜ਼ੇ ਹੋਏ ਹੁੰਦੇ ਨੇ ਜਿਹੜੇ ਗੁਰੂਕਾਰ ਜਿਹੜੇ ਬਣਦੇ ਨੇ। ਹੁਣ ਜਿਵੇਂ ਉਹ
बड़े गुलाम अली साहब जी ते उन्हां दा अल्लाह ताला ने इन्ना मुकाम बनाया कि जेड़े गान वाले ने उन्हां दा नाम कन्नू हथ ला के ते ਤੁਸੀਂ ਕਦੀ ਮੈਡਮ ਨੂੰ ਮਿਲੇ? ਮੈਡਮ ਨੂੰ ਨਹੀਂ ਮਿਲੇ? ਤੁਸੀਂ ਨਿੱਕੇ ਹੋਵੋਗੇ ਜਦੋਂ ਫੋਤ ਹੋ ਗਏ? ਨਹੀਂ ਨਹੀਂ, ਫੋਤ ਤੇ ਉਹ ਮੈਂ ਵੱਡੀ ਸਾਰੀ ਸੀ। ਅੱਛਾ, ਮੇਰੀ ਸ਼ਾਦੀ ਹੋਈ ਹੋਈ ਸੀ ਜਦੋਂ ਫੋਤ ਹੋਈ, ਲੇਕਿਨ ਮੁਲਾਕਾਤ ਦਾ ਮੌਕਾ ਨਹੀਂ ਮਿਲਿਆ। ਮੁਲਾਕਾਤ ਨਹੀਂ, ਮਸਲਨ ਜਿਹੜੇ ਇੰਨੇ ਚਾਹਣ ਵਾਲੇ ਸੀ ਨਾ, ਸਾਡਾ ਹੱਕ ਬਣਦਾ ਸੀ ਸਾਡੀ ਮੁਲਾਕਾਤ ਦਾ। ਜ਼ਿੰਦਗੀ 'ਚ ਇੱਕ ਵਾਰੀ ਮੁਲਾਕਾਤ ਹੁੰਦੀ, ਯਾਦ ਰਹਿੰਦਾ। ਲੇਕਿਨ ਇਹ ਕਿ ਤੁਸੀਂ ਜਦੋਂ ਉਹਨਾਂ ਦਾ ਗਾਣਾ ਗਾਉਂਦੇ ਹੋ ਤਾਂ ਤੁਹਾਨੂੰ ਆਪਣੇ ਨਾਲ ਹੀ ਦਿਸਦੇ ਨੇ, ਹੈ ਨਾ। ਕਈ ਐਸੀ ਗਜ਼ਲਾਂ ਨੇ, ਕਈ ਐਸੇ ਗਾਣੇ ਨੇ ਕਿ ਮੈਂ ਆਪ ਹੀ ਜਦੋਂ ਗਾਉਂਦੀ ਹਾਂ ਨਾ ਤੇ ਅੱਖਾਂ 'ਚੋਂ ਅੰਜੂ ਆ ਜਾਂਦੇ ਨੇ। ਕੀ ਸੁਰ ਲਾਏ ਨੇ, ਉਹ ਸੁਰ ਦੀ ਬਾਦਸ਼ਾਹ ਸੀ। ਉਹਨਾਂ ਨੂੰ ਤਖੱਲਸ ਕੀ ਮਿਲਿਆ? ਮਲਕਾ ਏ ਤਰੰਨਮ ਨੂਰ ਜਹਾਨ, ਗਾਣ ਵਾਲਿਆਂ ਦੀ ਮਲਕਾ ਸੀ ਉਹ, ਜਹਾਨ ਦਾ ਨੂਰ। ਤੁਸੀਂ ਜਦੋਂ ਕਿਤੇ ਜਾਂਦੇ ਹੋ, ਸ਼ੋਅ ਕਰਦੇ ਹੋ, ਤੁਹਾਨੂੰ ਕੀ ਫਰਮਾਇਸ਼ ਹੁੰਦੀ ਜ਼ਿਆਦਾ? ਜ਼ਿਆਦਾ ਜ਼ਿਆਦਾ ਤੇ ਲੋਕੀ ਮੈਡਮ ਨੂਰ ਜਹਾਨ ਨੂੰ ਹੀ ਸੁਣਦੇ ਨੇ। ਅੱਛਾ, ਉਹਨਾਂ ਦੇ ਪੁਰਾਣੇ ਜਿੰਨੀ ਵੀ ਵੱਡੀ ਫੈਮਿਲੀ ਹੈ ਨਾ ਜਿਹੜੀ, ਉਹ ਮੈਡਮ ਜੀ ਦੀ ਗਜ਼ਲਾਂ ਤੇ ਉਹਨਾਂ ਦੇ ਪੁਰਾਣੇ ਪੰਜਾਬੀ ਗਾਣੇ ਉਹ ਸੁਣ ਕੇ ਬੜੇ ਖੁਸ਼ ਹੁੰਦੇ ਨੇ। ਤੇ ਹੁਣ ਤੁਸੀਂ ਸਾਨੂੰ ਕੋਈ ਮੈਡਮ? ਹਾਂਜੀ, ਮੈਂ ਮੈਡਮ ਦਾ ਹੀ ਸੁਣਾਵਾਂਗੀ। ਉਹ ਜਾਂਦਾ
माशाला। और मैडम जी की भी याद ताज़ा हो गई, जाहिर है उन्होंने ज्यादा कोई नहीं जमना, लेकिन बड़ी बड़ा ही सोहना तुम गाया, बहुत चंगा लगे माशाला। अल्लाह तुम सलामत रखे। हबीब साढ़े नाल ने, हबीब तो तुम की महसूस कर रहे जो हमने दिल का जानी गा रहे सन? बड़ा अच्छा महसूस कर रहा हूं। इन्हें हर टाइम यही लगता है कि जिवे मैनू याद कर रही है। मैं लगता है जिवे मैं हीरो हां ते पिछले गाना हो रहे है। नहीं तुसी हीरो ते है ना ओदी फिल्म ते किस बाग विच मैं फिर रहे हां। अच्छा ज्यादा गर्मी है किनुआ दे बाग विच पे किनुआ बाग विच फिर रहे हां ते बड़ा मजा आ रहा है। लेकिन ये जड़ा उन्होंने गाना गाया तुसी समझ जाओ कि बहुत अच्छा गाया। माशाल्लाह जी माशाल्लाह। और अल्लाह ने अपनी करके नहीं कहता, लेकिन बेस सिर्फ इना फरा लाल दा बोलता है। अच्छा। हाँ जी बहुत अच्छा बेस बोलता है। मतलब हकीकत है हाँ जी, हाँ जी, क्योंकि सुर जड़ा है। और दूसरी गल है हबीब के मैं समझनी है गाना एक ऐसी चीज है कि तुसी छुपा नहीं कोई सकते ना। हाँ जी, हाँ जी। फिर जो भी तुम्हारे सामने आ जाना है सामने आ जाना है, तुसी बेसुरा गा के नहीं कह सकते कि बड़ा अच्छा गाया है। हाँ जी बेसुरा गाएगा जेड़ा वो पता लग जाएगा कि भाई पता लग जाएगा जो की कर दे। बिल्कुल। तो तुसी अपने घर विच किस तरह रियाज वगैरह कर दे हो, मिलके कर दे हो रोजाना? आदत है मैं इन्हां नूं पुछदी आं भी केड़ा गाना गावां ਕਿਹੜੀ ਗਜ਼ਲ ਗਾਵਾਂ, ਇਹ ਮੇਰੇ ਕੋਲੋਂ ਪੁੱਛਦੇ ਨੇ ਫਰਾ ਦੱਸ ਕਿਹੜਾ ਗਾਵਾਂ ਗਾਣਾ। ਅੱਛਾ। ਆਹੋ ਉਹ ਫਿਰ ਮੈਨੂੰ ਕਈ ਗਾਣੇ ਐਸੇ ਹੁੰਦੇ ਨੇ ਜਿਹੜੇ ਇਹਨਾਂ ਦੇ ਮੂੰਹ ਤੋਂ ਚੰਗੇ ਲੱਗਦੇ ਨੇ। ਅੱਛਾ। ਫਿਰ ਮੈਂ ਉਹ ਦੱਸਦੀ ਹਾਂ ਬੀਬੇ ਗਾ। ਤੁਹਾਨੂੰ ਇਹਨਾਂ ਦਾ ਕਿਹੜਾ ਸਭ ਤੋਂ ਅੱਛਾ ਗਾਣਾ ਲੱਗਦਾ ਜਿਹੜਾ ਇਹ ਤੁਸੀਂ ਸਮਝਦੇ ਹੋ ਕਿ ਬਹੁਤ ਅੱਛਾ ਗਾਉਂਦੇ ਨੇ? ਸਾਰੇ ਗਾਣੇ ਅੱਛੇ ਗਾਉਂਦੇ ਨੇ ਬੀਬ ਸਾਹਿਬ। ਮਾਂ ਪਿਓ ਵਾਸਤੇ ਔਲਾਦ ਸਾਰੀ ਚੰਗੀ ਹੁੰਦੀ, ਸਾਡੇ ਵਾਸਤੇ ਗਾਣੇ ਸਾਰੇ ਚੰਗੇ। ਲੇਕਿਨ ਇਹ ਤੁਹਾਡੀ ਬੇਗਮ ਹੈ। ਨਹੀਂ ਨਹੀਂ ਮੈਂ ਗਾਣੇ ਦੀ ਗੱਲ ਕਰ ਰਿਹਾ, ਗਾਣਾ ਸਾਡੇ ਸਾਡੀ ਔਲਾਦ ਹੈ ਤੇ ਸਾਡੇ ਵਾਸਤੇ ਸਾਰੇ ਚੰਗੇ ਹੈ। ਭਾਵੇਂ ਨਾ ਜੁਦਾਈਆਂ ਸਾਡੇ ਨਾਲ ਸੱਤ ਹੋ ਰੋਇਆ ਨਹੀਂ ਹੋ ਜਾਏ। ਅੱਛਾ ਮੈਂ ਤੁਹਾਨੂੰ ਇੱਕ ਦੋ ਫਰਮਾਇਸ਼ ਵੀ ਕਰਨੀ ਹੈ। ਇੱਕੋ ਮੈਡਮ ਦਾ ਗਾਣਾ ਨੀ ਪੈੜਾ ਇਸ਼ਕੇ ਦਾ ਰੋਲ ਪਹਿਲੇ ਇਹਨਾਂ ਕੋਲੋਂ ਸੁਣੀ ਨਹੀਂ ਵੈਸੇ ਗੱਲ ਹੋ ਗਈ। ਹਾਂ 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 ਡਾਡਾ ਪੈੜਾ ਇਸ਼ਕੇ ਦਾ ਤੇ ਇੱਕੋ ਮਨ ਮੈਂ ਤੁਹਾਨੂੰ ਇੱਕ ਜਿਹੜਾ ਤੁਸੀਂ ਕਹੋਗੇ ਉਹ ਸਾਰੇ ਆਉਣਗੇ। ਮੈਂ ਜਿਹੜਾ ਤੁਹਾਨੂੰ ਫਰਾਂ ਨੇ ਫਰਮਾਇਸ਼ ਕੀਤੀ ਹੈ ਉਹਦੇ ਵਿੱਚ ਇੱਕ ਸ਼ਾਇਰ ਨੇ ਆਪਣਾ ਸ਼ੇਰ ਕਿਹਾ ਅਤੇ ਉਹਦੇ ਮੁਕਾਬਲੇ ਇੱਕ ਦੂਸਰਾ ਸ਼ੇਰ ਵੀ ਉਹਨਾਂ ਨੇ ਦੂਸਰੇ ਸ਼ਾਇਰ ਨੇ ਲਿਖਿਆ ਅਤੇ ਦੋਵਾਂ ਸ਼ਾਇਰਾਂ ਨੇ ਕੀ ਕਿਹਾ ਜ਼ਰਾ ਜ਼ਰਾ ਲੱਗ ਜਾਏ ਛੋੜਾ ਤੈਨੂੰ ਕਹਿਣਾ ਪੈ ਜਾਵੇ ਇਸ ਦੁਨੀਆਂ ਤੇ ਉਹ ਮਾਈ ਬਾਜ ਨਾ ਲੱਗਦਾ ਜੀ ਤੈਨੂੰ ਵਾਸਤਾ ਆਪਣੇ ਸਜਣਾ ਦਾ
इश्क दा दारू की मेरा यार मिला नहीं ते मार मुका मैं इस दुनिया तो लैना दूसरे शायर ने लिखे विचर जिना दे ओए यार ने जा दे ओ कदों रोंदे ने थोड़ा थल्ले
ਸ਼ਾਇਦ ਤੁਹਾਡੇ ਕੋਲ ਰੋਇਆ ਨਾ ਜਾਂਦਾ, ਲੇਕਿਨ ਥੋੜੀ ਦੇਰ ਤੁਸੀਂ ਹੋਰ ਗਾਉਂਦੇ ਅਸੀਂ ਰੋ ਪੈਣਾ ਸੀ, ਕਿਉਂਕਿ ਇਹ ਵੀ ਗਾਣੇ ਦੀ ਤਾਸੀਰ ਹੁੰਦੀ ਹੈ ਨਾ, ਕਿ ਲੋਕਾਂ ਦੇ ਦਿਲ ਤੇ ਰਪੜਦਾ ਔਰ ਇਨਸਾਨ ਜਿਹੜਾ ਨਾ ਉਹ ਫਿਰ ਉਸ ਕੈਫੀਅਤ ਚਲਾ ਜਾਂਦਾ ਹੈ। ਬਹੁਤ ਸੋਹਣਾ ਗਾਇਆ ਔਰ ਬਹੁਤ ਹੀ ਡੁੱਬ ਕੇ ਦਿਲ ਨਾਲ ਰੂਹ ਨਾਲ। ਅਤੇ ਇਹ ਮੈਨੂੰ ਦੱਸੋ ਅਬੀਰ ਸਾਹਿਬ ਕਿ ਗਾਣਾ ਜਿਹੜਾ ਹੁੰਦਾ ਜਦੋਂ ਤੁਸੀਂ ਗਾਣਾ ਕੋਈ ਬਣਾਉਂਦੇ ਹੋ ਜਾਂ ਗਾਉਂਦੇ ਹੋ, ਅਤੇ ਉਹਦੇ ਲਈ ਜ਼ਰੂਰੀ ਹੁੰਦਾ ਕਿ ਤੁਸੀਂ ਸਾਰੀ ਜ਼ਰਾ ਸਾਰੇ ਮਾਮਲਾਤ ਨੂੰ ਇੱਕ ਪਾਸੇ ਰੱਖ ਕੇ ਫੁੱਲ ਤਵੱਜੋ ਦਿਓ ਉੱਥੇ। ਹਾਂਜੀ, ਫੁੱਲ ਤਵੱਜੋ ਦਿਓਗੇ ਤਾਂ ਫਿਰ ਤੁਹਾਡੇ ਕੋਲੋਂ ਅੱਛਾ ਉਹ ਗਾਣਾ ਬਣੇਗਾ। ਅੱਛਾ, ਅਤੇ ਉਹਨੂੰ ਗਾਉਣ ਲੱਗਿਆ ਵੀ ਤੁਸੀਂ ਜਦੋਂ ਤੱਕ ਤੁਸੀਂ ਆਪ ਉਹਦਾ ਮਜ਼ਾ ਨਹੀਂ ਲਓਗੇ ਨਾ, ਤਾਂ ਕਿਸੇ ਨੂੰ ਮਜ਼ਾ ਨਹੀਂ ਆਏਗਾ। ਜਦੋਂ ਤੱਕ ਤੁਸੀਂ ਆਪ ਉਹਦੇ ਵਿੱਚ ਖੁੱਬ ਜਾਓਗੇ ਨਾ, ਉਸ ਗਾਣੇ ਦੇ ਵਿੱਚ ਉਹ ਤੁਹਾਡੇ 'ਤੇ ਇੰਝ ਲੱਗਣਾ ਚਾਹੀਦਾ ਜਿਵੇਂ ਉਹ ਤੁਹਾਡੇ ਵਾਸਤੇ ਗਾਣਾ, ਅਤੇ ਫਿਰ ਲੋਕ ਉਹਨੂੰ ਸੁਣਨਗੇ ਕਿ ਯਾਰ ਵਾਕਈ ਇਹ ਗਾਣਾ। ਮੈਂ ਤਾਂ ਐਡਾ ਅੱਛਾ ਨਹੀਂ ਗਾਉਂਦਾ ਜਾਂ ਮੈਨੂੰ ਨਹੀਂ, ਲੇਕਿਨ ਜਿਹੜੇ ਵੀ ਅੱਛੇ ਆਰਟਿਸਟ ਨੇ ਉਹ ਖੁੱਬ ਕੇ ਗਾਉਂਦੇ ਨੇ ਅਤੇ ਮੇਰੇ ਆਂਸੂ ਨਿਕਲ ਜਾਂਦੇ। ਤੁਸੀਂ ਜਦੋਂ ਕਿਸੇ ਸ਼ੋਅ 'ਤੇ ਗਾਉਂਦੇ ਹੋ ਜਾ ਕੇ, ਅਤੇ ਤੁਹਾਨੂੰ ਕਦੋਂ ਬਹੁਤ ਅੱਛਾ ਲੱਗਦਾ, ਜਦੋਂ ਕੋਈ ਸੁਣਨ ਵਾਲੇ ਬੜੇ ਸਮਝਣ ਵਾਲੇ ਹੋਣ, ਸੁਰ ਨੂੰ ਸਮਝਣ ਵਾਲੇ ਹੋਣ ਕੇ, ਜਾਂ ਬੜੇ ਨੋਟ ਸੁੱਟਣ? ਨੋਟ ਨਾ ਸੁੱਟਣ, ਲੇਕਿਨ ਜਿਹੜੇ ਬੰਦੇ ਸਾਹਮਣੇ ਬੈਠੇ ਉਹ ਜਿਹੜੇ ਦਾਤ ਦਿੰਦੇ ਨੇ ਨਾ, ਉਹ ਜਦੋਂ ਉਹਨਾਂ ਦੀ ਹਾਏ ਨਿਕਲ ਜਾਂਦੀ, ਉਹ ਕਹਿੰਦੇ ਕਿਆ ਬਾਤ ਹੈ, ਥੋੜੇ ਵੈਰੀ ਗੁੱਡ। ਨੋਟ ਸੁੱਟਣ ਵਾਲਿਆਂ 'ਚ ਵੀ ਮਜ਼ਾ ਆਉਂਦਾ ਗਾਉਂਦੇ, ਮਤਲਬ ਇੱਕ ਦੋਨੋਂ ਕੰਮ ਹੋਣੇ ਚਾਹੀਦੇ, ਦੋਨੋਂ ਕੰਮ ਹੋਣੇ ਚਾਹੀਦੇ ਨੇ। ਲੇਕਿਨ ਇਹ ਬੰਦਾ ਖਾਲੀ ਗਾਈ ਜਾਵੇ ਗਾਈ ਜਾਵੇ, ਅੱਗੋਂ ਖਾਲੀ ਦਾਦਾ ਆ ਵੀ ਨਾ ਇਹ ਨੋਟਾਂ ਦਾਦਾ ਹੀ ਮਿਲਦੀਆਂ ਰਹਿਣ, ਤੇ ਫਿਰ ਉਹ ਨਹੀਂ ਭਾਵੇਂ ਸੁਣਨ ਵਾਲੇ ਹੁਣ ਤੇ ਬਹੁਤ ਜ਼ਿਆਦਾ ਅੱਛਾ ਲੱਗਦਾ, ਬੜਾ ਮਜ਼ਾ ਆਉਂਦਾ। ਯਾਨੀ ਉਹਦੀ ਥੋੜੇ ਥੋੜੇ ਨੋਟ ਵੀ ਸੁਣਨੇ ਚਾਹੀਦੇ ਨੇ, ਨੋਟ ਤੇ ਜ਼ਰੂਰ ਹਰ ਆਜ। ਲੇਕਿਨ ਉਹ ਜਿਹੜੀ ਗੱਲ ਕਰ ਰਹੇ ਨੇ, ਮਤਲਬ ਇਹ ਕਿ ਅਗਰ ਸੁਣਨ ਵਾਲੇ ਸਮਝਣ ਵਾਲੇ ਹੋਣ, ਸੁਰ ਨੂੰ ਸਮਝਣ ਵਾਲੇ ਹੋਣ, ਇਹ ਨਹੀਂ ਕਿ ਉਹਨਾਂ ਨੂੰ ਬੜਾ ਰਾਗਾਂ ਦਾ ਕੋਈ ਇਲਮ ਹੋਵੇ, ਲੇਕਿਨ ਇਹ ਕਿ ਇੰਜੋਏ ਕਰਨਾ ਸ਼ਾਊਰ ਹੋਣਾ ਚਾਹੀਦਾ। ਹਾਂ, ਦਿਲ ਚਾਹ ਦੀ ਸੁਣਾ ਕੋਈ ਜੀ, ਇੱਕ ਤੁਸੀਂ ਸੁਣਾਓ ਆਖਰੀ, ਤੇ ਫਿਰ ਅਸੀਂ ਦਿਲ ਚਾਹ ਬਿਲਕੁਲ ਕੋਈ ਸੋਹਣਾ ਜਿਹਾ ਸੁਣਾਓ। ਉਹ ਇਹਨਾਂ ਦੀ ਫਰਮਾਇਸ਼ ਵੀ ਹੈ, ਅੱਛਾ ਜੀ, ਡਾਡਾ ਪੇੜਾ ਇਸ਼ਕੇ ਦਾ ਰੋ, ਉਹ ਡਾਡਾ ਪੇੜਾ ਬਹੁਤ ਪੇੜਾ ਰੋ, ਬੜਾ ਅੱਛਾ ਗਾਣਾ, ਬੜਾ ਹੀ ਵਧੀਆ ਗਾਣਾ। ਨੂਰ ਜਾਨ ਦੀ ਕਾਪੀ ਦੇ ਆਹ ਤੇ ਮੇਰੇ ਨੂੰ ਜਾਨ ਦੀ ਆ ਗਈ। ਇਹ ਕੌਣ ਗਾਏਗਾ? ਇਹ ਮੈਂ ਗਾਉਂਦਾ। ਅੱਛਾ, ਖੈਰੋ ਬੜਾ ਹੀ ਪੇੜਾ ਇਸ਼ਕੇ ਦਾ ਰੋ, ਬਥੇਰੀ ਆ ਕੁਝ ਮੰਨ ਲਿਆ ਹੈ ਮੈਂ ਕਿਹਾ ਹੈ ਹੀ ਮੈਂ ਤੂੰ ਲਾ ਲੈ ਅੱਗਿਆਂ ਜੀ ਲਿਖੀ ਰੋ ਪਹਿਲੇ, ਓਕੇ। ਇੱਕ ਇੱਕ ਅਦਦ ਗਲਾਸ ਮਿਲ ਜਾਏ ਨਾ ਪਾਣੀ ਦਾ, ਤਾਂ ਉਹ ਠੀਕ ਹੋ ਜਾਏ। ਪਾਣੀ ਕੋਈ ਬੰਦਾ ਹੈ ਨੇੜੇ? ਅੱਖੀਆਂ ਜੀ ਹਟੀ ਰੱਖ ਲਈ ਉੱਪਰ, ਹਟਾ ਹਟਾ ਹਾਰਮੋਨੀਅਮ ਤੇ ਰੱਖ, ਬਹੁਤ ਜ਼ਿਆਦਾ ਅੱਗੇ ਹੋ ਗਿਆ, ਬਸ ਨਾ ਰੱਖ ਅਪੜ ਰਹੀ ਹੈ ਗਾਉਂ, ਤਾਂ ਤੂੰ ਬਾਜ਼ੂ ਬਜਾ ਰਹੀ ਹੋਰ ਕਰ ਜੋ ਫਿਰ ਪਪੜ ਜੀ ਸ਼ੀਨ ਪੜਾ ਕੋ ਚਲ ਦੇਖ ਕੇ ਦਿਖਾ ਦੇ। ਅੱਛਾ, ਇੱਕ ਛੋਟਾ ਮਾਈਕ ਹੋਰ ਲਿਆ ਦਿਓ ਫਿਰ, ਛੋੜੀ ਨਾ ਇਹਨਾਂ ਕੱਚ ਕੇ ਚਲ ਠੀਕ, ਚਲ ਕੁਝ ਲਾ ਦੇ। ਠੀਕ ਹੈ ਜੀ, ਸ਼ੁਰੂ ਕਰੀਏ ਬਾਜੀ, ਬਿਸਮਿਲ੍ਲਾ। ਲੈਣ ਗਿਆ ਜੀ ਕੋਈ ਪਾਣੀ? ਪਾਣੀ ਚਲੋ ਖੈਰ ਹੈ, ਕੋਈ ਨਹੀਂ, ਇੰਨੀ ਦੇਰ ਮੰਗਾ ਦੇ, ਅਸੀਂ ਗਾਣਾ ਮੰਗਾ ਦੇਵਾਂਗੇ, ਸੀੜੀਆਂ ਬਹੁਤ ਹੈ, ਇੰਨੀ ਦੇਰ ਵਿੱਚ ਮੰਗਾ ਦਿਆਂਗੇ। ਆਖਰੀ ਕਰਦੇ ਹਾਂ ਖਾਨ ਸਾਹਿਬ, ਹੈ ਠੀਕ ਹੈ। ਮੈਂ ਸਮਝ ਕੇ ਪਹਿਲੀ ਬੈਟਰੀ ਨੂੰ ਮੈਂ ਵੇਖਿਆ, ਫਿਰ ਮੈਂ ਗੱਲ ਕੀਤੀ। ਕਿਹੜੀ ਬੈਟਰੀ? ਨਹੀਂ ਆਉ, ਇਨਸ਼ਾਅੱਲਾ ਦੁਬਾਰਾ ਤੋਂ ਠੀਕ ਹੈ। ਹਾਂ, ਬਿਸਮਿਲ੍ਲਾ। ਅੱਖੀਆਂ ਜੀ ਨਾ
इश्के दारो डाडा पेड़ा इश्के दारो बहुत ही खूबसूरत। और फिर मैं देख रही सी कि जो तुसी एक गाना गा रहे सो ते तुहाडे ओ तासरात ओ सारी कैफियत तुसी अपने उपर तारी कीती बहुत सोहना लगा। जिहड़े साडे उधर बच्चे बैठे ने साज जिहड़े तबला बजा रहे तुहाडा की नाम है? मेरा नाम जी जुगनू। जुगनू? जुगनू। बहुत अच्छा। जुगनू ने जितना विच डुब के बजाया ना तबला वो भी बहुत ही अच्छा लगा। तुसी पहले थोड़ी देर पहले क्या सी अबीब साहब ने कहा कि खुद मजा लेना गाने का पहला तो मैं देखिए कि जड़े साज नाल जुड़े इबरार साहब जी इबरार साहब ने पूछन ली सी इबरार की तबला नवाज तबला नवाज दोनों माशाल्लाह बहुत सोहना गाया तुसी ਤੁਹਾਡੀ ਬੜੀਆਂ ਦੁਆਵਾਂ। ਉਹ ਢੋਲਕ ਵਜਾਉਂਦਾ ਹੈ ਨਾ ਜੀ? ਅੱਛਾ। ਉਹ ਤਬਲਾ ਵਜਾਉਂਦਾ? ਅੱਛਾ ਮੈਨੂੰ ਨਜ਼ਰ ਤੁਸੀਂ ਢੋਲਕ ਵਜਾ ਰਹੇ ਹੋ? ਜੀ ਜੀ। ਹਾਂਜੀ ਉਹ ਮੇਰਾ ਭਤੀਜਾ ਹੈ। ਅੱਛਾ। ਤੇ ਇਹ ਮੇਰਾ ਬਾਂਝ ਹੈ। ਅੱਛਾ ਮਾਸ਼ਾਅੱਲਾ। ਉਹ ਵੀ ਸੱਕਾ ਇਹ ਵੀ ਸੱਕਾ। ਅੱਛਾ ਤੇ ਤੁਹਾਨੂੰ ਕਦੇ ਝਿੜਕਾਂ ਛਿੜਕਾਂ ਪਈਆਂ ਨੇ ਪੋਖਾਲਾ ਕੋਲੋਂ? ਕੋਈ ਨਹੀਂ ਪਈਆਂ। ਪਈਆਂ ਕਿਉਂ ਉਸਤਾਦ? ਅੱਛਾ ਉਸਤਾਦ ਦੇ ਉਸਤਾਦੀ ਚ ਪੈਂਦੀਆਂ ਨੇ ਕਿ ਕੰਮ ਨਾ ਕਰਨ ਦੇ ਪੈਂਦੀਆਂ ਨੇ? ਉਹ ਵੀ ਸਿਸਟਮ ਹੈ ਸਾਰਾ ਨਾਲ ਵੀ ਕੰਮ ਸਹੀ ਨਹੀਂ ਹੋ ਰਿਹਾ ਤੇ ਝਿੜਕਾਂ ਤੇ ਪੈਣੀਆਂ ਨੇ।
ਉਹ ਮੁਹੱਬਤ ਦੀਆਂ ਝਿੜਕਾਂ ਹੁੰਦੀਆਂ ਨਾ, ਫੁੱਫੀ ਤੇ ਮਾਸੀ ਦੀਆਂ ਕਿਹੜਾ ਝਿੜਕਾਂ ਹੁੰਦੀਆਂ ਨੇ, ਇਹ ਤੇ ਪਿਆਰ ਹੀ ਹੁੰਦਾ। ਤੇ ਅਬੀਬ ਸਾਹਿਬ ਤੁਸੀਂ ਉਹ ਮੈਨੂੰ ਮਨ ਮੈਥੋਂ ਨਹੀਂ ਉਹ ਮੰਨਦਾ ਇੱਕ ਦੋ ਮਿਸਰੇ ਸੁਣਾਓਗੇ ਕੋਨਾ, ਅਗਲੀ ਵਾਰ ਸੁਣਾਓਗੇ? ਨਹੀਂ ਮੈਂ ਹੁਣ ਤੁਹਾਨੂੰ ਸੁਣਾਉਂਦੀ ਹਾਂ ਇੱਕ ਗਾਣਾ ਆਪਣੀ ਮਰਜ਼ੀ ਦਾ, ਬੋਗਾ ਮੈਂ ਤੇ ਮੇਰਾ ਦਿਲ ਬਰਜਾਨੀ। ਮਤਲਬ ਨੀ ਮਿਲ ਰਿਹਾ ਸੀ ਨਾ, ਮਕਸਦ ਨੀ ਮਿਲ ਰਿਹਾ ਸੀ ਬਈ ਸੀਨੀਅਰ ਹੋ ਤੇ ਕੋਈ ਐਵੇਂ ਪ੍ਰੋਗਰਾਮ ਤੇ ਕੋਈ ਆ ਜਾਂਦਾ ਨਾ, ਫਨਕਾਰ ਬਹੁਤ ਹੀ ਅਜ਼ੀਮ ਲੋਕ ਹੁੰਦੇ ਨੇ ਕਿਉਂਕਿ ਧਰਤੀ ਦਾ ਹੁਸਨ ਨੇ ਤੁਹਾਡੀ ਵਜ੍ਹਾ ਤੋਂ ਜਿਹੜੀ ਮੁਆਸ਼ਰੇ 'ਚ ਇੱਕ ਫਿਜ਼ਾ ਹੈ ਨਾ ਖੂਬਸੂਰਤੀ ਦੀ, ਔਰ ਰੂਹ ਦੀ ਗਿਜ਼ਾ ਹੈ ਮੌਸੀਕੀ। ਅਗਰ ਮੌਸੀਕੀ ਨਾ ਹੋਵੇ ਤੇ ਇਹ ਦੁਨੀਆ, ਇਹ ਜੱਗ,
ਇਹ ਸਾਡਾ ਮੁਆਸ਼ਰਾ ਬੜਾ ਵੀਰਾਨ ਹੋਵੇ, ਜੰਗਲ ਵਾਂਗ ਹੋਵੇ ਅਤੇ ਖੁਸ਼ੀ ਨਾ ਹੋਵੇ ਅਤੇ ਰੂਹ ਦੀ ਗਜ਼ਾ ਲੱਭਣੀ ਚਾਹੀਦੀ ਹੈ। ਰੋਟੀ ਖਾਣ ਨਾਲ ਗੁਜ਼ਾਰਾ ਨਹੀਂ ਹੁੰਦਾ ਜਦੋਂ ਤੱਕ ਰੂਹ ਦੀ ਗਜ਼ਾ ਨਾ ਹੋਵੇ। ਅਤੇ ਇਨਸ਼ਾਅੱਲਾ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ, ਬਹੁਤ ਹੀ ਚੰਗਾ ਲੱਗਾ। ਔਰ ਸਾਡੇ ਜਿਹੜੇ ਬੱਚੇ ਤਬਲੇ ਅਤੇ ਢੋਲਕ 'ਤੇ ਨੇ, ਔਰ ਤੋਕੀਰ, ਹਬੀਬ, ਫਰਾ, ਸਭ ਦਾ ਬਹੁਤ ਸ਼ੁਕਰੀਆ। ਸਲਾਮਤ ਰਹੋ। ਖਾਕਾਨ ਸਾਹਿਬ ਸਾਡੇ ਸਾਹਮਣੇ ਬੈਠੇ ਨੇ ਔਰ ਜਿਤਨੇ ਸਾਡੇ ਸਾਹਮਣੇ ਬੱਚੇ ਬੈਠੇ ਨੇ ਕੰਮ ਕਰ ਰਹੇ ਨੇ ਕੈਮਰਿਆਂ 'ਤੇ, ਮਾਈਕ 'ਤੇ, ਇਹਨਾਂ ਦਾ ਵੀ ਸ਼ੁਕਰੀਆ ਅਤੇ ਤੁਹਾਡਾ ਸਭ ਦਾ ਸ਼ੁਕਰੀਆ। ਸਭ ਲਈ ਬੜੀਆਂ ਦੁਆਵਾਂ, ਰੱਬ ਕਰੇ ਮਹਿਫਲਾਂ ਸੱਜਣ ਔਰ ਆਬਾਦ ਰਹਿਣ। ਮੌਸੀਕੀ ਜਿਹੜੀ ਉਹ ਆਵਾਜ਼ ਉਹਦੀ ਗੂੰਜਦੀ ਰਹੇ ਤੁਹਾਡੀਆਂ ਆਵਾਜ਼ਾਂ ਨਾਲ, ਇਹ ਸਾਡੀਆਂ ਫਜ਼ਾਵਾਂ ਜਿਹੜੀਆਂ ਨੇ ਸੱਜੀਆਂ ਰਹਿਣ। ਮੈਨੂੰ ਇਜਾਜ਼ਤ ਦਿਓ, ਰੱਬ ਰੱਖ।